हेलो गाइस, होप यू आर डूइंग वेल एंड यू आर वाचिंग एक्सप्लोरर्स। तो होप गाइस सारे जने तुसी ठीक होवोंगे। अज असी तुहाडे नाल फिर वापस आए एक नवी वीडियो लैके। तो अज दी वीडियो दे विच असी गल करांगे खास जॉब्स दे लई, ओह वी स्पैशली उहनां लई, मतलब कुड़ियां दे लई जॉब्स लई गल करांगे जिहड़ियां कि मैनू लगदा है वी बेस्ट जॉब हैगियां आस्ट्रेलिया दे विच। अगर कोई कुड़ी आस्ट्रेलिया आना चाहती है तो बेस्ट जॉब मैं इस करके कह रहा क्योंकि वो पिछे दो तीन रीज़न है। पहली गल तो ईजी आ, दूजी गल तो ये जो वेजिज आधिया है इस कंपेयर टू नॉर्मल जॉब जॉब्स, तो तीजा जोड़ा है कंपैटेबल फॉर ओनली गर्ल्स आ, ठीक है। तो मुंडे भी करते हैं बट हाँ कुड़ियों लिए थोड़ी ज़्यादा वधिया जॉब्स आ। तो अज असी उन्हां बारे गल करांगे। नाल नाल असी कर रहे सी मेन्यू लॉग, तो काम थोड़ा इन्ना बिजी नहीं है, तो मैं सोचा चलो वीडियो ही शूट कर लें। तो लैट्स स्टार्ट विद अ वीडियो जिहड़ा कि जिहदे बारे जिहदे च असी तुहानूं दस रहे हैं बेस्ट सूटेबल जॉब्स फॉर गर्ल्स। तो गाइस जिहड़ी कि सब तो पहली जॉब हैगी है, तो वह तो मैं लगता कर दिया भी कलियां कुड़ियां ही हैं ज़्यादातर। तो वह हैगी है भी तुसीं ब्यूटीशियन का कोर्स करके आओ इंडिया तो। ब्यूटीशियन के कोर्स के विच नहीं कि तुसीं बहुत हाई लैवल का मेकअप सीखना या कुछ इदा, नॉर्मल नॉर्मल चीज़ा जिदा कि थ्रैडिंग होगी, है ना, कुड़ियों को पता ही होएगा थ्रैडिंग होगी, वैक्सिंग वगैरह होगी, हाँ नेल एक्सटेंशन होगी, आईब्रोज एक्सटेंशन होगी, आवली जी काम हैगा ये ऑस्ट्रेलिया के बहुत ही ज़्यादा मतलब कि व्डे पद्धर से किया जाता है। तो यदी जॉब्स भी बहुत अवेलेबल है, मतलब कि जेकर असी कही भी तीन चो दो जिहड़ियां कि कुड़ियां आस्ट्रेलियन या फिर इंडियन जिहड़ियां भी हैगियां इत्थे कुड़ियां वो आह करवाना पसंद ही करदियां। तो हर एक प्लाजे दे विच हर एक मतलब कि जिथे शॉप्स हैगियां खाण पीण दा उत्थे तुहानू आ वाला एक स्टोर मिल ही जाएगा जिथे आ काम हुंदा आ। तो मैनू कि लगदा है वी अगर कुड़ियां आ सीख के आन इंडिया तो जां मतलब कि जिथों भी आ रहे हो तुसीं अपनी होम कंट्री तो, अगर तुहाडे कोल थोड़ी जी इस चीज़ बारे नॉलेज होवे, तुहानू पता होवे, तो तुसीं इत्थे आ के बहुत वधिया जॉब कर सकदे हो इहदे विच। तो अगर वेजिस की गल करिए अकॉर्डिंग टू नॉर्मल जिहड़ियां जॉब्स हैगियां उहदे नालों बहुत वधिया वेजिस मिलदियां इहदे विच, जिदा ओवरली रेट वधिया आ। वधिया तो नॉर्मली होएगा ही क्योंकि जिहड़ी ए आ ए इक हिसाब दा तुहाडा जिहनूं आपां कहिंदे स्किल्ड स्किल्ड काम आ जांदा, है ना, वी जे तुसीं सिख्या तुसीं तां ही कर सकदे हो, तुसीं हर बंदा नहीं कर सकदा इहनूं, जिहदे कोल स्किल आ उही कर सकदा है। तो अगर तुसीं अपनी होम कंट्री तो आ चीज़ सीख के आने हो, है ना, तो थोनू बेनीफिट हो सकता है। नाले एक चीज़ होर आ वी ओबियसली अगर थोनू काम आंदा है तो थोनू पता है वी तुसीं जॉब कित्थे लभनी आ, रादर दैन कि हर जगह जाके कहो वी सानू जॉब दे दो जॉब दे दो जॉब दे दो, थोनू पता एक पर्टिकुलर जगह जिथे तुसीं जाके हिट करना है ते थाडा जिहड़ा ओ तीर आ निशाने ते लग जूगा। ते पहली जॉब तुसीं तुहानूं दस्सदे वी तुसीं सिंपल बेसिक ब्यूटीशियन का कोर्स करके आओ, बहुत हाई लैवल करन दी लोड़ नहीं बट आ नॉर्मल जिहा करके आओ जिहदे च तुहानूं वधिया मतलब कि तुहाडा सर सकदा। ते अगली जॉब की गल करदे आं आपां, तो जिहड़ी सैकेंड जॉब की मैं गल कर रहा वह हैगी है जी सिक्योरिटी की जॉब। उहदे लई तुहानू की करना पेगा, एक लाइसेंस लैना पैंदा है जिहड़ा कि ऑलमोस्ट 1200 तो $1300 के विच बन जाता है, बट वो $1300 जिहड़ी साडी इनवैसटमेंट है वह बहुत ही वधिया इनवैसटमेंट है, तुहाडे पैसे खराब नहीं जाऊंगे, गरंटी मैं लैंदा। खराब इस करके नहीं जाऊंगे क्योंकि उहदे विच की हुंदा है वी तुहानू पक्का है वी तुहानू जॉब मिलनी मिलनी है। तो जॉब भी ऐ नहीं कि माड़ी मोटी मिलेगी, वधिया शिफ्टां लोंग आवर्स मिलूगे, वधिया वेजिस मिलूगे। तो किसी किसी वेले तो इदा हुंदा अगर तुसी एक वधिया कंपनी च लग गए हो तो फिर तुहानू ओह की कहिंदे सिटिंग जॉब भी दे दिंदे आ। तो मेरे हिसाब नाल कुड़ियां दे लई जिहड़ी सिक्योरिटी की जॉब आ वह वधिया आ। देखो मैं ये नहीं कहिंदा भी तुसी इंडिया तो इन्ने बड़े पैसे लैके आओ, बट हाँ इदा हो सकता भी एक दो हफ्ते तुसी कोई भी जॉब कर ली, जिदा कोई भी नॉर्मल जॉब कर ली, उहदे तो तुसी पैसे इकट्ठे कर ले, आफ्टर दैट तुसी की कीता वी अपना सिक्योरिटी का लाइसेंस बना लिया साइड बाय साइड, क्योंकि उस लाइसेंस बनन नू भी आई थिंक 2-3 वीक लग जाते हैं। प्रोसैस चेंज हुंदा रहिंदा, राइट नाउ तो यही प्रोसैस है बट जदों तुसी आओगे उदों की होएगा ये तुहानू देखना पएगा। तो एक बार जदों तुहाडा सिक्योरिटी का लाइसेंस बन गया, तुसी फिजिकल लाइसेंस तुहाडे हाथ च आ गया,
ਬੇਝਿਜਕ ਹੋ ਕੇ ਜਿੱਥੇ ਮਰਜ਼ੀ ਅਪਲਾਈ ਕਰੋ, ਸੋਹਣੇ ਵੇਜਿਸ ਅਰਾਊਂਡ $27-28 ਮਿਲ ਜਾਂਦੇ ਹੈਗੇ ਘੰਟੇ ਦੇ। ਸਿਟਿੰਗ ਜੋਬ ਵੀ ਮਿਲ ਜਾਂਦੀ, ਖੜੀ ਹੋਣ ਵਾਲੀ ਜੋਬ ਵੀ ਮਿਲ ਜਾਂਦੀ। ਕੁੜੀਆਂ ਲਈ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਨਾ ਫਿਜ਼ੀਕਲ ਕੰਮ ਘੱਟ ਕਰਨਾ ਪੈਂਦਾ। ਹਾਂ ਮੈਂ ਮੰਨਦਾ ਖੜਨਾ ਫਿਜ਼ੀਕਲ ਕੰਮ ਹੈਗਾ, ਲੌਂਗ ਆਵਰਸ 'ਚ ਖੜਨਾ ਪਊਗਾ ਤੁਹਾਨੂੰ, ਬਟ ਲਿਫਟਿੰਗ ਨਹੀਂ ਹੈਗੀ, ਜ਼ਿਆਦਾ ਭਾਰੀ ਕੰਮ ਨਹੀਂ ਚੱਕਣਾ ਪਊਗਾ, ਠੀਕ ਹੈ। ਉਸ ਤੋਂ ਬਾਅਦ ਚਿਕ ਚਿਕ ਨਹੀਂ ਹੈਗੀ ਕਿਸੇ ਦੀ, ਚਿਕ ਚਿਕ ਦਾ ਮਤਲਬ ਇਹ ਆ ਵੀ ਆਹ ਕਰੋ ਉਹ ਕਰੋ ਇਹ ਕਰੋ, ਤੁਹਾਨੂੰ ਪਤਾ ਤੁਹਾਡੀ ਡਿਊਟੀ ਆ, ਤੁਸੀਂ ਉੱਥੇ ਜਾ ਕੇ ਖੜਨਾ ਹੈ ਨਾ, ਆਉਂਦਾ ਜਾਂਦਾ ਉਹਨੂੰ ਸਿਰਫ ਗ੍ਰੀਟਿੰਗਸ ਕਰਨੀਆਂ, ਦੈਟਸ ਇਟ, ਇੰਨਾ ਕੁ ਤੁਹਾਡਾ ਜੋਬ ਹੁੰਦੀ ਹੈ, ਠੀਕ ਹੈ। ਇਸ ਤੋਂ ਵੀ ਵਧੀਆ ਅਗਰ ਤੁਹਾਨੂੰ ਕਿਤੇ ਸਿਟਿੰਗ ਜੋਬ ਮਿਲ ਗਈ ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ। ਸੋ ਵਟ ਆਈ ਰਿਕਮੈਂਡ ਕਿ ਸੈਕਿੰਡ ਜੋਬ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਸਿਕਿਉਰਿਟੀ ਦੀ, ਜਲਦੀ ਤੋਂ ਜਲਦੀ ਜਦੋਂ ਵੀ ਕੁੜੀਆਂ ਇੱਥੇ ਪਹੁੰਚਦੀਆਂ ਅਤੇ ਆਪਦੇ ਸਿਕਿਉਰਿਟੀ ਦੇ ਲਾਈਸੈਂਸ ਦਾ ਕੰਮ ਸ਼ੁਰੂ ਕਰੋ ਅਤੇ ਯੂ ਆਰ ਗੁੱਡ ਟੂ ਗੋ, ਵਧੀਆ ਪੈਸੇ ਕਮਾਉਂਗੇ ਅਤੇ ਮੈਨੂੰ ਯਾਦ ਕਰੋਗੇ। ਅਤੇ ਤੀਜੀ ਜੋਬ ਤੁਹਾਨੂੰ ਦੱਸਦੇ ਹਾਂ, ਆਰਡਰ ਜਿਹੜਾ ਅਸੀਂ ਚੱਕਿਆ ਇਹਨੂੰ ਡਿਲੀਵਰ ਕਰ ਦਈਏ। ਗਾਇਜ਼ ਔਰਡਰ ਅਸੀਂ ਕਰਤਾ ਡਿਲੀਵਰ ਅਤੇ ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਥਰਡ ਜੋਬ ਬਾਰੇ, ਜਿਹੜੇ ਕਿ ਕੁੜੀਆਂ ਦੇ ਲਈ ਹੈਗੀ ਹੈ। ਅਤੇ ਥਰਡ ਜੋਬ ਜਿਹੜੀ ਕਿ ਮੈਂ ਤੁਹਾਨੂੰ ਦੱਸਦਾ ਹਾਂ ਉਹ ਹੈਗੀ ਆ ਵੀ, ਹੁਣੇ ਮੈਂ ਨਾ ਪੈਟਰੋਲ ਪਵਾਇਆ ਆਪਣੀ ਗੱਡੀ 'ਚ ਅਤੇ ਉੱਥੇ ਇੱਕ ਕੁੜੀ ਲੱਗੀ ਹੋਈ ਸੀ ਅਤੇ ਉੱਥੋਂ ਮੈਨੂੰ ਲੱਗਾ, ਮੈਂ ਕਿਹਾ ਹਾਂ ਯਾਰ ਇਹ ਵਾਲੀ ਜੋਬ ਵੀ ਇੱਕ ਵਧੀਆ ਜੋਬ ਹੋ ਸਕਦੀ ਹੈ ਕੁੜੀਆਂ ਦੇ ਲਈ। ਵਧੀਆ ਜੋਬ ਇਹ ਕਿੱਦਾਂ ਹੋ ਸਕਦੀ ਹੈ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਹਾਂ, ਮਾੜਾ ਜਿਹਾ ਆਪਾਂ ਨਾਲ ਨਾਲ ਗੱਡੀ ਵੀ ਚਲਾਉਂਦੇ ਹਾਂ। ਅਤੇ ਵਧੀਆ ਜੋਬ ਇੱਦਾਂ ਹੋ ਸਕਦੀ ਹੈ ਕਿਉਂਕਿ ਜਿਹੜੀ ਪੈਟਰੋਲ ਪੰਪ 'ਤੇ ਜੋਬ ਹੈ ਨਾ, ਉਹਦੇ ਵਿੱਚ ਵੀ ਤੁਸੀਂ ਬਹੁਤ ਜ਼ਿਆਦਾ ਹੈਵੀ ਲਿਫਟਿੰਗ ਨਹੀਂ ਕਰਨੀ ਹੁੰਦੀ। ਹਾਂ ਤੁਹਾਨੂੰ ਸਮਾਨ ਸਟੈਕ ਕਰਨਾ ਪੈਂਦਾ ਅਤੇ ਸਮਾਨ ਸਟੈਕ ਕਰਕੇ ਤੁਹਾਨੂੰ ਸੈਲਫ ਦੇ ਵਿੱਚ ਮਤਲਬ ਆਪਣੀ ਆਪਣੀ ਜਗ੍ਹਾ 'ਤੇ ਰੱਖਣਾ ਪੈਂਦਾ, ਬਟ ਇਹ ਹੈ ਕਿ ਤੁਸੀਂ ਬਹੁਤ ਹੈਵੀ ਨਹੀਂ ਚੱਕਣਾ, ਬਹੁਤ ਜ਼ਿਆਦਾ ਕੀ ਕਹਿੰਦੇ ਉਹਨੂੰ ਫਿਜ਼ੀਕਲ ਵਰਕ ਨਹੀਂ ਕਰਨਾ। ਬਸ ਇਹ ਹੈ ਕਿ ਕਿਸੇ ਨੇ ਫਿਊਲ ਪਵਾਇਆ ਉਹਨੇ ਆ ਕੇ ਤੁਹਾਡੇ ਕੋਲ ਪੇਮੈਂਟ ਕਰ ਦੇਣੀ, ਐਜ਼ ਅ ਜਿੱਦਾਂ ਡੈਸਕ ਜੋ ਡੈਸਕ ਨਹੀਂ ਆਪਾਂ ਕੀ ਕਹਿੰਦੇ ਹੁੰਦੇ ਉਹਨੂੰ, ਫਰੰਟ ਐਂਡ ਜੋਬ ਆ ਇਹ, ਫਰੰਟ ਐਂਡ ਜੋਬ ਇਹਨੂੰ ਕਹਿ ਸਕਦੇ ਹਾਂ ਅਸੀਂ। ਅਤੇ ਇਹਦੇ ਵਿੱਚ ਵੀ ਤੁਸੀਂ ਇਹਦੇ ਵਿੱਚ ਇੱਦਾਂ ਹੈ ਸਿਕਿਉਰਿਟੀ ਦੇ ਵਾਂਗੂ ਤੁਹਾਨੂੰ ਕੋਈ ਲਾਈਸੈਂਸ ਨਹੀਂ ਲੈਣਾ ਪੈਣਾ। ਹਾਂ ਤੁਹਾਨੂੰ ਸਿੱਖਣਾ ਪਏਗਾ ਕੰਮ ਕਿੱਦਾਂ ਹੁੰਦਾ, ਉਹ ਤਾਂ ਚਲੋ ਟ੍ਰੇਨਿੰਗ ਹੁੰਦੀ ਹੈ ਹਰ ਕੰਮ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਕੋਈ ਵੀ ਤੁਸੀਂ ਕੰਮ ਕਰ ਲਓ ਤੁਹਾਨੂੰ ਟ੍ਰੇਨਿੰਗ ਮਿਲਦੀ ਹੀ ਮਿਲਦੀ ਹੈ, ਬਟ ਕੁੜੀਆਂ ਦੇ ਲਈ ਇਹ ਬਹੁਤ ਵਧੀਆ ਜੋਬ ਹੈ, ਤੁਹਾਨੂੰ ਕਿਤੇ ਜਾਣਾ ਨਹੀਂ ਪਊਗਾ, ਬਹੁਤ ਜਿੱਦਾਂ ਅੰਦਰ ਬਾਹਰ ਜਾਣ ਵਾਲਾ ਕੰਮ ਨਹੀਂ ਹੈਗਾ, ਇੱਕ ਜਗ੍ਹਾ 'ਤੇ ਜਾ ਕੇ ਖੜ ਜਾਣਾ ਉੱਥੇ ਤੁਹਾਨੂੰ ਸ਼ਿਫਟ ਮਿਲ ਜਾਏਗੀ। ਵੇਜਿਸ ਬਹੁਤ ਸੋਹਣੀਆਂ ਇਹਦੀਆਂ ਵੀ, $27-28 ਘੰਟੇ ਦੇ ਮਿਲ ਜਾਂਦੇ ਤੁਹਾਨੂੰ, ਠੀਕ ਹੈ। ਲੰਬੀਆਂ ਸ਼ਿਫਟਾਂ 8-10 ਘੰਟੇ ਦੀਆਂ ਸ਼ਿਫਟਾਂ ਮਿਲ ਜਾਂਦੀਆਂ ਹੈ ਨਾ, ਅਤੇ ਦਿਨੇ ਹੀ ਕੰਮ ਹੈ। ਇਫ ਯੂ ਵਾਂਟ, ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਰਾਤ ਦਾ ਵੀ ਮਿਲ ਸਕਦਾ, ਦੋਨਾਂ 'ਚ ਸਿਕਿਉਰਿਟੀ 'ਚ ਵੀ ਅਤੇ ਜਿਹੜਾ ਪੈਟਰੋਲ ਸਟੇਸ਼ਨ ਹੈ ਇਹਨਾਂ 'ਤੇ ਵੀ। ਅਤੇ ਉਸ ਤੋਂ ਬਾਅਦ ਇਹ ਕੰਮ ਹੈ ਵੀ ਇਹਦੇ ਵਿੱਚ ਤੁਸੀਂ ਤੁਹਾਡੇ ਨਾਲ ਕੋਈ ਫਾਲਤੂ ਅਬਿਊਜ਼ ਨਹੀਂ ਕਰਦਾ, ਕਿਉਂਕਿ ਲੋਕਾਂ ਨੇ ਆਉਣਾ ਆਪਦੇ ਫਿਊਲ ਦੇ ਪੈਸੇ ਦੇਣੇ ਆ ਅਤੇ ਆਪਾਂ ਚੱਲ ਜਾਣਾ, ਦੈਟਸ ਇਟ। ਮਤਲਬ ਕਿ ਇੰਟਰੈਕਸ਼ਨ ਤਾਂ ਹੈਗੀ ਆ ਲੋਕਾਂ ਦੇ ਨਾਲ, ਬਟ ਬਹੁਤ ਹਾਈ ਸਕੇਲ 'ਤੇ ਨਹੀਂ ਹੈਗੀ। ਹਾਂ ਠੀਕ ਆ ਵੀ ਟੂ ਦ ਪੁਆਇੰਟ ਗੱਲ ਆ, ਦੈਟਸ ਇਟ। ਅਤੇ ਮੈਨੂੰ ਕੀ ਲੱਗਦਾ ਵੀ ਇਹ ਵਾਲੀਆਂ ਜੋਬਾਂ ਅੱਛੀਆਂ ਹੈਗੀਆਂ। ਨਾਲੇ ਇੱਕ ਹੋਰ ਆ, ਇਹਦੇ ਵਿੱਚ ਕੱਪੜੇ ਨਹੀਂ ਗੰਦੇ ਹੁੰਦੇ। ਕੱਪੜੇ ਗੰਦੇ ਹੋਣ ਦਾ ਮਤਲਬ ਇਹ ਹੈ ਵੀ ਮੈਨੂੰ ਇੱਦਾਂ ਲੱਗਦਾ ਵੀ ਜਿਹੜੀ ਜੋਬ 'ਚ ਕੱਪੜੇ ਨਹੀਂ ਗੰਦੇ ਹੁੰਦੇ ਉਹ ਜੋਬ ਵਧੀਆ ਆ, ਕਿਉਂਕਿ 90% ਇੱਥੇ ਕੰਮ ਇੱਦਾਂ ਦੇ ਆ ਜਿਹਦੇ ਵਿੱਚ ਤੁਹਾਨੂੰ ਹੈਵੀ ਲਿਫਟਿੰਗ ਕਰਨੀ ਪਏਗੀ, ਹੈ ਨਾ, ਬਹੁਤ ਜ਼ਿਆਦਾ ਫਿਜ਼ੀਕਲ ਵਰਕ ਕਰਨਾ ਪਏਗਾ, ਜਾਂ ਬਹੁਤ ਜ਼ਿਆਦਾ ਟਰੈਵਲ ਕਰਨਾ ਪਏਗਾ, ਜਾਂ ਮਤਲਬ ਫਾਸਟ ਕੰਮ ਕਰਨਾ ਪਏਗਾ, ਹੈ ਨਾ। ਹਾਂ ਸਿਕਿਉਰਿਟੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਸਟ ਨਹੀਂ ਕੰਮ ਕਰਨਾ ਪੈਂਦਾ, ਬਟ ਹਾਂ ਪੈਟਰੋਲ ਸਟੇਸ਼ਨ ਦੇ ਵਿੱਚ ਤੁਹਾਨੂੰ ਥੋੜ੍ਹੀ ਐਕਟਿਵਨੈਸ ਦਿਖਾਉਣੀ ਪੈਂਦੀ ਹੈ। ਐਕਟਿਵਨੈਸ ਦਿਖਾਉਣ ਦਾ ਮਤਲਬ ਇੱਦਾਂ ਹੈ ਕਿ ਹਾਂ ਓਬਵੀਅਸਲੀ ਕਿਸੇ ਨੇ ਪੈਸੇ ਦੇਣਾ ਨਾ, ਉਹਨੇ ਕੋਈ ਚੀਜ਼ ਬਾਏ ਕੀਤੀ ਤਾਂ ਤੁਹਾਨੂੰ ਧਿਆਨ ਦੇਣਾ ਪੈਣਾ, ਹਾਂ ਵੀ ਇਹਦਾ ਅਤੇ ਇਹਦੇ ਦੋਨਾਂ ਦੇ ਇਕੱਠੇ ਕੰਬਾਈਨ ਆਪਾਂ ਪੈਸੇ ਲੈਣੇ ਆ। ਉਹ ਤਾਂ ਚਲੋ ਬੇਸਿਕ ਚੀਜ਼ਾਂ, ਕੋਈ ਹਾਰਡ ਐਂਡ ਫਾਸਟ ਵਿੱਚ ਰੂਲ ਹੈ ਨਹੀਂ, ਕੰਮ ਹੈ ਨਹੀਂ, ਜਿੱਦਾਂ ਜਿੱਦਾਂ ਤੁਸੀਂ ਸਿੱਖ ਜਾਓਗੇ ਤੁਹਾਨੂੰ ਪਤਾ ਲੱਗ ਜਾਏਗਾ। ਹਾਂ ਬਟ ਆਹ ਜਿਹੜੀਆਂ 3 ਜੋਬਸ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਹ ਮੇਰੇ ਹਿਸਾਬ ਨਾਲ ਸਾਢੇ ਤਿੰਨ ਸਾਲ ਦੇ ਵਿੱਚ ਮੈਂ ਦੇਖਿਆ ਵੀ ਕੁੜੀਆਂ ਦੇ ਲਈ ਬੈਸਟ ਆ, ਕੁੜੀਆਂ ਨੂੰ ਇਹੀ ਕਰਨਾ ਚਾਹੀਦਾ। ਇਹਦਾ ਕੰਮ ਤਾਂ ਬਹੁਤ ਜ਼ਿਆਦਾ, ਮੈਂ ਇੱਕ ਵੀਡੀਓ ਬਣਾਊਂਗਾ ਉਹਦੇ ਵਿੱਚ ਦੱਸੂੰਗਾ ਕਿਹੜੇ ਕੰਮ ਜਿਹੜੀਆਂ ਕੁੜੀਆਂ ਹੋਰ ਕਰ ਸਕਦੀਆਂ, ਹੈ ਨਾ, ਜਿਹੜੀਆਂ ਕਿ ਸਟਰੋਂਗ ਹੈਗੀਆਂ ਵੀ, ਮਤਲਬ ਕਿ ਆਪਣੇ ਆਪ ਨੂੰ ਸਮਝਦੇ ਵੀ ਹਾਂ ਅਸੀਂ ਵੀ ਕੁਛ ਵੀ ਕਰ ਸਕਦੇ। ਵੈਸੇ ਤਾਂ ਸਾਰੀਆਂ ਕੁੜੀਆਂ ਕੁਛ ਵੀ ਕਰ ਸਕਦੇ, ਬਚ ਇੱਕ ਹੁੰਦਾ ਨਾ ਵੀ ਇੱਕ ਸੈਲਫ ਮੋਟੀਵੇਟਿਡ ਹੁੰਦੇ ਵੀ ਬੰਦੇ ਵੀ ਮੈਂ ਤਾਂ ਯਾਰ ਕੋਈ ਵੀ ਕੰਮ ਕਰ ਸਕਦਾ, ਉਹਨਾਂ ਲਈ ਵੀ ਮੈਂ ਪੂਰੀ ਲਿਸਟ ਬਣਾਊਂਗਾ। ਬਟ ਆਹ 3 ਜੋਬਾਂ ਜਿਹੜੀਆਂ ਕਿ ਈਜ਼ੀ ਆ, ਹਾਈ ਵੇਜਿਸ ਆ ਅਤੇ ਆਉਂਦਿਆਂ ਹੀ ਕੁੜੀਆਂ ਨੂੰ ਮਿਲ ਜਾਂਦੀਆਂ ਆ, ਅਤੇ ਫਸਟ ਪ੍ਰਾਇਰਟੀ ਵੀ ਇੱਦਾਂ ਵੀ ਲੋਕ ਕਹਿ ਦਿੰਦੇ ਵੀ ਹਾਂਜੀ ਅਸੀਂ ਕੁੜੀਆਂ ਹੀ ਰੱਖਾਂਗੇ, ਹੈ ਨਾ। ਕਈ ਪੁਆਇੰਟਸ 'ਤੇ ਇੱਦਾਂ ਹੁੰਦਾ ਵੀ ਹਾਂਜੀ ਕੁੜੀਆਂ ਨੂੰ ਫਸਟ ਪ੍ਰਾਇਰਟੀ ਮਿਲ ਜਾਂਦੀ ਹੈ। ਫਿਰ ਮੈਂ ਕਹਿੰਦਾ ਮੈਂ ਕੋਈ ਜੱਜ ਨਹੀਂ ਕਰ ਰਿਹਾ, ਬਟ ਹਾਂ ਮੈਂ ਉੱਦਾਂ ਇੱਕ ਫੈਕਟਰਸ ਦੱਸ ਰਿਹਾ ਜਿਹੜੇ ਕਿ ਇੱਕ ਵਧੀਆ ਰਿਸਪੋਂਸੀਬਲ ਹੈਗੇ ਆ ਇਹ ਜੋਬਸ ਦੇ ਲਈ ਵੀ ਕੁੜੀਆਂ ਨੂੰ ਮਿਲੂਗੀਆਂ।
ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਜੇ ਕਿਸੇ ਦੀ ਸਿਸਟਰ ਕਿਸੇ ਦੀ ਕਜ਼ਨ ਕਿਸੇ ਦੀ ਵਾਈਫ ਆਸਟ੍ਰੇਲੀਆ ਆ ਰਹੀ ਹੈ ਜਾਂ ਆਲਰੇਡੀ ਇਨ ਆਸਟ੍ਰੇਲੀਆ ਹੈਗੀ ਆ ਜਾਂ 2 ਮਹੀਨੇ ਹੋਏ 3 ਮਹੀਨੇ ਹੋਏ ਉਹ ਵੀਡੀਓ ਦੇਖ ਰਿਹਾ ਤੇ ਡੈਫੀਨੇਟਲੀ ਤੁਸੀਂ ਉਹਨਾਂ ਨੂੰ ਸ਼ੇਅਰ ਕਰੋ ਉਹਨਾਂ ਨੂੰ ਗਾਈਡ ਕਰੋ ਬਿਕੋਜ਼ ਕੀ ਪਤਾ ਮੇਰੇ ਕੁਛ ਐਕਸਪੀਰੀਅੰਸ ਦੇ ਨਾਲ ਤੁਸੀਂ ਕਿਸੇ ਨੂੰ ਜਿਹੜਾ ਮੈਂ ਤੁਹਾਨੂੰ ਦੱਸੂਗਾ ਉਹ ਵੀਡੀਓ ਕਿਸੇ ਨਾਲ ਸ਼ੇਅਰ ਕਰੂੰਗੇ ਅਤੇ ਉਹਨੂੰ ਇੱਕ ਨੌਲੇਜ ਮਿਲ ਜਾਵੇ ਅਤੇ ਉਹਦੀ ਲਾਈਫ ਥੋੜ੍ਹੀ ਹੋਰ ਸੋਰਟਿਡ ਹੋ ਜਾਵੇ ਵਧੀਆ ਪੈਸੇ ਕਮਾਉਣ ਲੱਗ ਪਵੇ ਹੈ ਨਾ ਅਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਵੇ ਥੈਂਕ ਯੂ ਫੋਰ ਵਾਚਿੰਗ ਅਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ ਉਦੋਂ ਤੱਕ ਕਲਿੱਕ ਕੀ ਸਪੋਰਟਿੰਗ ਐਂਡ ਬੀ ਸੇਫ ਐਕਸਪਲੋਰਰਸ।